बहुत बहुत बधाई देना थैंक्स करदा जिहड़े अफसर वधिया काम कर रहे जी दी सरकार जिहड़ी करूगी धन्यवाद। साडे मानयोग मुख्यमंत्री सरदार भगवंत सिंह मान जी दे दिशा निर्देशों के उत्ते पंजाब विच देहाती विकास ते पंचायती राज महकमे वालों पिछले कई दिनों की एक मुहिम जिहड़ी शुरू की है। असीं तय किया सीगा कि पंजाब दे अंदर जिहड़ियां लोकां दे कोल नजायज कब्जे किए जिन्हां ने पंचायती जमीनां ते उहदे नाल दी नाल पंजाब सरकार दीआं जमीनां दे उत्ते उह सारीआं जमीनां नूं छडाउण वास्ते क्योंकि तुहानूं पता है जे सारे 50-51 दिन होए सरकार बणी नूं पहला महीना असीं पूरा रिव्यू किया फिर 25 अप्रैल नूं असीं मीटिंग की अपने साडे सैकटरी साहब डिपार्टमेंट दे साडे डायरैक्टर साहब साडे डिप्टी डायरैक्टर साहब साडे सारे ADC साहब साडे DDPO साहब बहुत अधिकारी साडे चंडीगढ़ दे इकट्ठे सीगे। उस दिन असीं फैसला किया कि आपां नूं ये जमीना छडाउण दी मुहिम जिहड़ी है शुरू करनी चाहीदी है। सो असीं इस मुहिम नूं जिहड़ा मोहाली तो अभीपुर पिंड तो शुरू किया सीगा तुसीं देखिया सामने और सहजे सहजे हुण इहदा जिहड़ा विस्तार है सारे पंजाब दे विच हो रहा और ये भी बहुत खुशी की गल है कि पंजाब दीआं बहुत सारीआं पंचायतां ने साडा सहयोग देण दा फैसला किया। बहुत सारे लोग जिन्होंने मेरे नाल संपर्क किया अगले दिनों दे विच तुहानूं उहनां नाल मिलावांगे कई जमीनां छड्डण लई तैयार है जी सानूं कोई जुर्माना ना पायो उहनां दे फेवर दे विच वी असीं करांगे जिद्दां असीं पंजाब सरकार दी जमीन पटियाले दे विच 43 किले अज तों 3 दिन पहलां छड़ाई सीगी इदां ही असीं अज वी जिहड़े बहुत वड्डे पिछले 2 दिन तो असी कल कोई प्रेस रिलीज नहीं की 2 दिन तो साडे अफसरां ने बहुत सारी जमीन जिहड़ी पंजाब दे विच छड़वाई है और वो जमीन टोटल जिहड़ी हाँ ये 79 जिहड़ी एकड़ है एक कनाल है नाल और इहदे विचों 62 एकड़ कल्ले जलंधर डिवीजन वालों छड़ाए गए हैं। और सब तो वड्डी गल कि अज असी बूलोवाल पिंड भोगपुर ब्लाक दे विच साडे मानयोग MLA सरदार विकास सिंह होणा दी अगवाई साडे डिप्टी डायरैक्टर संधू साहब जी दी अगवाई साडे DDPO साहब कित्थे ने आ पिछे दे संधू साहब दी अगवाई दे विच असी अज 22 एकड़ जमीन जिहड़ी उह छडाई है और ये तुहानूं दसना चाहुंदे आ जिद्दां असीं पहले दिन तो कहा सीगा कि बहुत सारे वड्डे सियासदानां ने वड्डे अफसरशाही दे जिहड़े नजायज़ कब्जे कीते आ इह जिहड़ा कब्जा सीगा सरदार कमलजीत सिंह इक पुराने अज साडे विच नहीं गए डिप्टी कमिश्नर हुंदे सीगे इह उहनां वल्लों जमीन ते कब्जा कीता गया सी। असीं अज ਮਲਿਕ ਅਧਿਕਾਰੀ ਦੇ ਕੋਲੋਂ ਉਹਦੇ ਪਰਿਵਾਰ ਦੇ ਕੋਲੋਂ ਇਹ ਜ਼ਮੀਨ ਜਿਹੜੀ ਆ ਛਡਵਾਈ ਆ ਕਮਲਜੀਤ ਸਿੰਘ ਅੱਜ ਕੱਲ੍ਹ ਉਹਨਾਂ ਦੇ ਬੇਟੇ ਤਜਿੰਦਰ ਸਿੰਘ ਜਿਹੜੇ ਉਹ ਇਹ ਜ਼ਮੀਨ ਦੇ ਉੱਤੇ ਖੇਤੀ ਕਰਦੇ ਸੀ ਬਾਗ ਲਾਇਆ ਸੀਗਾ ਇਹ ਜ਼ਮੀਨ ਅਸੀਂ ਜਿਹੜੀ ਛਡਾਈ ਹੈ। ਸੋ 2 ਦਿਨ ਦੇ ਵਿੱਚ ਅਸੀਂ 79 ਏਕੜ ਇੱਕ ਕਨਾਲ ਜ਼ਮੀਨ ਜਿਹੜੀ ਹੈ ਉਹ ਛਡਾਈ ਹੈ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਟੀਮ ਦੀ ਔਰ ਸਾਡੇ ਰੂਰਲ ਡਿਵੈਲਪਮੈਂਟ ਅਤੇ ਪੰਚਾਇਤੀ ਰਾਜ ਦੀ ਟੀਮ ਦੀ ਬਹੁਤ ਵੱਡੀ ਪ੍ਰਾਪਤੀ ਹੈ ਔਰ ਅਸੀਂ ਸਹਿਜੇ ਸਹਿਜੇ ਮਤਲਬ ਪੰਜਾਬ ਦੇ ਹਰ ਹਿੱਸੇ ਦੇ ਵਿੱਚ ਜਿੱਥੇ ਵੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਹੋਇਆ
चाहे साधारण बंदे ने किया, चाहे किसी वड्डे पॉलिटिशियन ने किया, जां अफसर ने किया, सारे कब्जे जिहड़े आ उह असीं मुफ्त जिहड़े उह करावांगे। मैं तुहाडे राहीं पंजाबियों नूं इक वार फिर अपील करनी चाहुंदा, दिलों अपील करनी चाहुंदा कि पंजाब तुहाडा, इस पंजाब नूं बचाउणा है। तुसीं इन्नी वड्डी गिणती दे विच वोटां पा के सरदार भगवंत सिंह मान जी नूं मुख्यमंत्री बनाया, उन्हां दी सरकार बनाई है, पहली सरकार आई है जिस बिल्कुल साधारण घरां दे मुंडे है, और जिन्हां दा टीचा कि असीं पंजाब नूं शहीद आजम भगत सिंह दा पंजाब ते रंगला पंजाब जिहड़ा बनाउणा है, उह टीचे दी पूर्ति लई मैं धन्नवाद करदा पंजाब दी जनता दा। उन्हां इलैक्शन दे विच 20 फरवरी नूं बहुत साडी मदद कीती है, पर हुण दूजा गेड़ शुरू हो गया उन्हां दी मदद दा, क्योंकि ना तो कल्ले मान साहब, ना कल्ला मैं कुलदीप धालीवाल जां साडे दूसरे अफसर जां MLA, साडी कोई इह 200-250 बंदे दी मतलब टीम दा कम नहीं है। समुचे पंजाब नूं बचाउणा इह तां ही बच सकूगा जे समुचे पंजाबी साडे नाल मोढे नाल मोढा ला के खड़नगे। सो मैं तुहाडे राहीं फिर इक वार पंजाबियों नूं अपील करदा कि असीं बिल्कुल हर एक का मान सम्मान करांगे, इज्जत मान करांगे, जो अपने आप जमीना जिहड़ियां खाली कर देण, और बहुत सारिया जमीना साडे को इंडस्ट्री नाल संबंधित शहरां दे विच भी है, उन्हां नूं भी बेनती है कि पंजाब अंदर पंजाब दे उत्ते 3.25 लाख दे करीब कर्जा, पंजाब दी इस वेले कमर टुटी पई है आर्थिक तौर ते, इस पंजाब नूं सीधा खड़ा करना, ये सीधा तां ही खड़ा होगा जे पंजाबी सहयोग करनगे, ते असीं ते लगे हां रात दिन। सो मैं तुहाडे राहीं पंजाबियों नूं, दुनिया भर दे विच वसदे पंजाबियों नूं यह खुशी याद कर रहा सब दे नाल कि असीं 2 दिन दे विच 78 एकड़ जिहड़ी एक कनाल जमीन जिहड़ी है वख वख पिंडां दे विचों छुड़ाई है, जिस सब तो वड्डा अज जिहड़ा मतलब भोगपुर दे विच, भोगपुर ब्लाक दे विच साडे सारे अफसरां ने जाके मौके दे उत्ते, और मैं तुहाडे राहीं जिला प्रशासन का, डिप्टी कमिश्नर साहब का, SSP साहब का, SDM साहब का, तहसीलदार साहब का, सब का बहुत धन्यवाद करदा जिन्होंने अज के कब्जा लैण विच साडी टीम की जिहड़ी आ बहुत वड्डी मदद कीती है। सो मैं तुहानू इस आस दे नाल अपनी गल खत्म करांगा कि अगले दिनां दे विच असीं बहुत वड्डी, अज तां से 79 की गिणती हुई है, अगले दिनों दे विच फिर सैकड़ों दे विच गिनती आऊगी, और असी 2-3 दिन बाद मीडिया नूं जिहड़ा इहदी जानकारी जिहड़ी दिंदे रहांगे। जानकारी देण दा मतलब इह वी है कि लोग खुद भी जागरूक होण, साडा सहयोग करन, उन्हां नूं पता लगे कि लोग पहलकदमी करन लग गए है। सो मैं इह फोटो जिहड़ी है बल्लोवाल पिंड दी अज कब्जे दीआं, उह वी मौके दीआं तुहानूं मतलब जिहड़ियां दिखाउणियां चाहुंदा सीगा। असी बहुत सारा डाटा इकट्ठा कर लिया, बट असी NRI के बारे च एक पॉलिसी तैयार कर रहे, साडा थोड़ा जिहा उहदा काम अनकंप्लीट है। मेरा ख्याल है कि मंडे तक असी जिहड़ी पंजाब सरकार की दुनिया भर में वसदे NRI बारे पॉलिसी, उन्होंने मुद्दों के बारे जिहड़ी पॉलिसी है वह जो अनाउंस करांगे उदों तुहानू असीं दसांगे कि असीं किहड़े किहड़े NRI नूं अपने नाल जोड़िया। वड्डे NRI भी साडे नाल जुड़े आ, और छोटे NRI जिहड़े कोई विचारे उत्थे ट्रक चलाउंदे आ, टैक्सी चलाउंदे आ, रेस्टोरेंट चलाउंदे आ, और वड्डे जिहड़े पिछले 40-40 सालां तों उत्थे सैटल ने, बड़े बड़े होटल ने, चंगे कारोबार ने, वह लोग भी पंजाब नूं बचाउण लई बहुत सारे जिहड़े अग्गे आ रहे आ। उन्हां नूं फिर बेनती, NRI नूं भी तुहाडे राहीं बेनती है कि आओ सारे जने रल के पंजाब नूं बचाईए। पंजाब उन्हां दा, उन्हां दे पिंड ने, उन्हां दीआं गलियां ने, उन्हां दे स्कूल ने जिथे उह पढ़ के गए, उन्हां दे उह पिंडां दे खेड मैदान ने जिथे उह खेडदे गए, उन्हां नूं बचाउणा उन्हां दा फर्ज बणदा, और असीं उन्हां दा हर पक्ष तों सहयोग करांगे। और मैनूं पता है, मैं खुद NRI रहा, मैनूं पता कि NRI दे अंदर उन्हां दे दिल दे अंदर पंजाब प्रति किन्ना प्यार है।
ਉਹ ਪੰਜਾਬ ਨਾਲ ਕਿੰਨਾ ਪਿਆਰ ਕਰਦੇ ਆ ਬਟ ਉਹਨਾਂ ਨੂੰ ਹੁਣ ਤੱਕ ਕਿਸੇ ਨੇ ਅੱਗੇ ਲੱਗ ਕੇ ਹੱਥ ਨਹੀਂ ਵਧਾਇਆ ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਐਨਆਰਆਈਆਂ ਵਾਸਤੇ ਆਪਣੀਆਂ ਬਾਹਾਂ ਖੋਲ੍ਹ ਕੇ ਖੜੀ ਹੈ ਕਿ ਆਓ ਆਪਾਂ ਸਾਰੇ ਰਲ ਕੇ ਜਿਹੜਾ ਪੰਜਾਬ ਨੂੰ ਬਚਾਈਏ ਹਾਂਜੀ ਇਹ ਜਿਹੜੀ ਅੱਜ ਮੇਨ ਤੁਹਾਨੂੰ ਮੈਂ ਦੱਸੀ ਹੈ ਤੁਹਾਨੂੰ ਪ੍ਰੈਸ ਨੋਟ ਵੀ ਦਿੰਦੇ ਹਾਂ ਇਹ ਵੱਖ ਵੱਖ ਜ਼ਿਲ੍ਹਿਆਂ ਦੀ ਆ ਕੁਛ ਗੁਰਦਾਸਪੁਰ ਦੀ ਆ ਹਾਂਜੀ ਕਮਲਜੀਤ ਸਿੰਘ ਰਿਟਾਇਰਡ ਡੀਸੀ ਸੀਗੇ ਹਾਂ ਇਹਨਾਂ ਨੇ ਉਦੋਂ ਜਦੋਂ ਇਹ ਡਿਪਟੀ ਕਮਿਸ਼ਨਰ ਸੀਗੇ ਉਸ ਟਾਈਮ ਤੇ ਇਹਨਾਂ ਨੇ ਆਪਣਾ ਕਬਜ਼ਾ ਕੀਤਾ ਹੋਇਆ ਸੀਗਾ ਹਾਂਜੀ ਇਹ ਮੈਂ ਜਲੰਧਰ ਡਿਵੀਜ਼ਨ ਵਾਲੀ ਦੀ ਗੱਲ ਕਰ ਰਿਹਾ ਭੋਗਪੁਰ ਵਾਲੀ ਇਹ ਜਿਹੜਾ ਰਿਕਾਰਡ ਬੋਲਦਾ 87 ਦੇ ਲਾਗੇ 86-87 ਦੇ ਲਾਗੇ ਕਬਜ਼ੇ ਕੀਤੀ ਸੀ ਉਹਨਾਂ ਮੈਂ ਉਸ ਰਿਪੋਰਟ ਨੂੰ ਮੈਨੂੰ ਅੱਜ ਉਹ ਸ਼ਾਇਦ ਮਿਲ ਜੂਗੀ ਮੈਂ ਪਿਛਲੇ ਦਿਨ ਹੀ ਚੰਦਰ ਸ਼ੇਖਰ ਜੀ ਜਿਹੜੇ ਉਸ ਟੀਮ ਦੇ ਵਿੱਚ ਸੀਗੇ ਅਡੀ ਦਾ ਡੀ ਜੀ ਪੀ ਉਹਨਾਂ ਦੇ ਨਾਲ ਮਿਲਿਆ ਸੀਗਾ ਉਹਨਾਂ ਦੇ ਘਰ ਜਾ ਕੇ ਮਿਲ ਕੇ ਆਇਆ ਸੀਗਾ ਔਰ ਮੈਂ ਅੱਜ ਸ਼ਾਮ ਨੂੰ ਜੇ ਮੈਂ ਟਾਈਮ ਨਾਲ ਚੰਡੀਗੜ੍ਹ ਪਹੁੰਚ ਗਿਆ ਤਾਂ ਨਹੀਂ ਤਾਂ ਸਵੇਰੇ ਜਸਟਿਸ ਕੁਲਦੀਪ ਸਿੰਘ ਉਹਨਾਂ ਦੀ ਰਿਪੋਰਟ ਨੂੰ ਲੈ ਕੇ ਪਹਿਲਾਂ ਉਹਨੂੰ ਪੜ੍ਹਾਂਗੇ ਉਹ ਤੋਂ ਬਾਅਦ ਕੀ ਡਿਵੈਲਪਮੈਂਟ ਹੋਈ ਹੈ ਉਹ ਵੀ ਆਪਾਂ ਦੇਖਾਂਗੇ ਕਿਉਂਕਿ ਉਹ ਤੋਂ ਬਾਅਦ ਵੀ ਤਾਂ ਹੋ ਗਿਆ ਨਾ ਡਿਵੈਲਪਮੈਂਟ ਉਹਨਾਂ ਨੂੰ ਕੋਈ ਸਹਿਯੋਗ ਨਹੀਂ ਦਿੱਤਾ ਸੋ ਜਿਹੜੀਆਂ ਜਿਹੜੀਆਂ ਚੀਜ਼ਾਂ ਉਹਦੇ 'ਚ ਕਿਉਂਕਿ ਬਹੁਤ ਵੱਡੇ ਬੰਦੇ ਆ ਜਸਟਿਸ ਕੁਲਦੀਪ ਸਿੰਘ ਹੋਣੀ ਜੋ ਵੀ ਉਹਨਾਂ ਨੇ ਕਿਹਾ ਹੋਊਗਾ ਅਸੀਂ ਪੂਰਾ ਬੈਠ ਕੇ ਜਿਹੜਾ ਉੱਤੇ ਮਤਲਬ ਆਪਣੇ ਫੈਸਲਾ ਕਰਾਂਗੇ ਔਰ ਉਹਨੂੰ ਜਿੱਥੇ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੋਈ ਉਹਨੂੰ ਲਾਗੂ ਕਰਾਂਗੇ ਜਿਹੜੀ ਖੇਤੀ ਵਾਲੀ ਆ ਉਹ 'ਚ ਖੇਤੀ ਕਰਾਂਗੇ ਦੁਬਾਰਾ ਲੀਜ਼ 'ਤੇ ਦੇ ਰਹੇ ਅਸੀਂ ਲੈ ਕੇ ਕਬਜ਼ੇ ਲੈ ਕੇ ਔਰ ਜਿਹੜੀਆਂ ਕਮਰਸ਼ੀਅਲ ਨੇ ਉੱਥੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਕਮਰਸ਼ੀਅਲ ਐਂਗਲ ਤੋਂ ਜਿਹੜਾ ਯੂਜ਼ ਕੀਤਾ ਜਾਵੇ ਕੋਈ ਥਾਵਾਂ 'ਤੇ ਅਸੀਂ ਪਲੈਨ ਕੀਤਾ ਅੰਮ੍ਰਿਤਸਰ ਦੇ ਵਿੱਚ ਕਿ ਉੱਥੇ ਦੁਕਾਨਾਂ ਵਗੈਰਾ ਬਣਾਈਆਂ ਜਾਣ ਔਰ ਕੁਛ ਥਾਵਾਂ 'ਤੇ ਇੱਦਾਂ ਦੀਆਂ ਵੀ ਆ ਜਿਹੜੀਆਂ ਅਸੀਂ ਵੇਚ ਕੇ ਮਤਲਬ ਜਿਹੜਾ ਸਰਕਾਰ ਦੇ ਖਜ਼ਾਨੇ 'ਚ ਪੈਸੇ ਜਮ੍ਹਾਂ ਕਰਾਵਾਂਗੇ ਬਹੁਤ ਬਹੁਤ ਵੱਡੇ ਅਦਾਰੇ ਨੇ ਬਟ ਮੈਂ ਮੇਰੀ ਆਦਤ ਹੈ ਕਿ ਜਦੋਂ ਮੇਰੇ ਕੋਲ ਸਬੂਤ ਹੋਣਗੇ ਬਹੁਤ ਚੀਜ਼ਾਂ ਸੁਣੀਆਂ ਸੁਣਾਈਆਂ ਬਹੁਤ ਨੇ ਸਰ ਜੀ ਮੈਂ ਦੇਖਿਆ ਜਿਹੜਾ ਮੈਨੂੰ ਰਿਕਾਰਡ ਦਿੱਤਾ ਉਹ 'ਚ ਹੰਸਰਾਜ ਹੰਸ ਦੇ ਬੇਟਿਆਂ ਦੀ ਵੀ ਜ਼ਮੀਨ ਹੈ ਮੈਂ ਉਹਨਾਂ ਦੇ ਪਿੰਡ 'ਚ ਮੈਂ ਖੁਦ ਉਹਨਾਂ ਨੂੰ ਅਪੀਲ ਕਰੂੰਗਾ ਭਾਅ ਜੀ ਨੂੰ ਉਹ ਪੰਜਾਬ ਦੇ ਵੱਡੇ ਗਾਇਕ ਨੇ ਔਰ ਲੋਕ ਸਭਾ ਦੇ ਮੈਂਬਰ ਵੀ ਨੇ ਪੰਜਾਬ ਉਹਨਾਂ ਦਾ ਪੰਜਾਬ ਨੇ ਉਹਨਾਂ ਨੂੰ ਬਹੁਤ ਰੋਟੀ ਪਾਣੀ ਦਿੱਤਾ ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ ਬੜਾ ਅੱਛਾ ਸੰਗੀਤ ਉਹਨਾਂ ਨੇ ਪੰਜਾਬ ਲਈ ਦਿੱਤਾ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੀ ਮਦਦ ਕਰੋ ਉਸ ਜ਼ਮੀਨ ਦੀ ਵੀ ਜਾਂਚ ਕਰਾ ਰਹੇ ਹਾਂ ਆਪਾਂ ਦੇਖੋ ਤੁਸੀਂ ਇੱਕ ਗੱਲ ਮੰਨੋ ਕਿ ਚਾਹੇ ਮੈਂ ਹਾਂ ਚਾਹੇ ਸਾਡੇ CM ਸਾਹਿਬ ਨੇ ਚਾਹੇ ਕੋਈ MP ਹੈ ਚਾਹੇ ਕੋਈ ਸਾਬਕਾ ਮੁੱਖ ਮੰਤਰੀ ਹੈ ਮੌਜੂਦਾ ਮੁੱਖ ਮੰਤਰੀ ਹੈ ਕੋਈ MLA ਹੈ ਕੋਈ DC ਹੈ ਕੋਈ SSB ਹੈ ਸਰ ਪੰਜਾਬ ਤੋਂ ਉੱਤੇ ਕੋਈ ਨਹੀਂ ਹੈ ਪੰਜਾਬ ਪਹਿਲਾਂ ਹੋਊਗਾ ਜੀ ਬਾਕੀ ਚੀਜ਼ਾਂ ਬਾਅਦ 'ਚ ਹੋਣਗੀਆਂ ਸੋ ਇਸ ਕਰਕੇ ਜਿਸ ਵੀ ਬੰਦੇ ਇਹਦੇ ਵਿੱਚ ਕਈ ਜ਼ਮੀਨਾਂ ਤੁਹਾਨੂੰ ਦਿੰਦੇ ਹਾਂ ਇੱਕ ਇੱਕ ਏਕੜ ਹੈ ਸਾਰੀਆਂ ਜਿਹੜੀਆਂ ਸਧਾਰਨ ਬੰਦਿਆਂ ਦੇ ਮੱਲੀਆਂ ਸੀਗੀਆਂ ਇਸ ਕਰਕੇ ਅਸੀਂ ਇਹ ਚੀਜ਼ਾਂ ਨਹੀਂ ਦੇਖਦੇ ਕਿ ਬੰਦਾ ਕੌਣ ਆ ਕੌਣ ਨਹੀਂ ਅਸੀਂ ਇਹ ਦੇਖਦੇ ਹਾਂ ਕਿ ਜਿਸ ਕੋ ਵੀ ਮਤਲਬ ਜਿਹੜੀ ਇਹ ਜ਼ਮੀਨ ਆ ਉਸ ਕੋ ਛੁਡਵਾਈ ਜਾਵੇ ਘਰ ਵੀ ਜਾਵਾਂਗੇ ਹੱਥ ਵੀ ਜੋੜਾਂਗੇ ਔਰ ਕਾਨੂੰਨੀ ਲੜਾਈ ਵੀ ਲੜਾਂਗੇ ਜੇ ਨਾ ਬੰਦੇ ਬੰਦਣਗੇ ਨਹੀਂ ਕੋਈ ਬਹੁਤਾ ਨਹੀਂ ਸਾਡਾ ਕੋਈ ਬਹੁਤ ਜ਼ਿਆਦਾ ਕਿਤੇ ਬਾਬੇ ਦੀ ਕਿਰਪਾ ਜਦੋਂ ਸਮਝਾਈਦਾ ਅਗਲੇ ਨੂੰ ਕਿਹਾ ਤੂੰ ਇੰਨਾ ਚਿਰ ਖਾ ਲਈ ਉਹ ਛੱਡ ਦੇ ਅਸੀਂ ਬਕਾਇਦਾ ਪੂਰੀ ਕਾਨੂੰਨੀ ਪ੍ਰਕਿਰਿਆ ਕੰਪਲੀਟ ਕਰਕੇ ਫਿਰ ਜਾਂਦੇ ਉੱਦਾਂ ਨਹੀਂ ਜਾਂਦੇ ਸਾਡੇ ਕੋਲ ਬਹੁਤ ਸਾਰੇ ਸਾਡੇ ਕੋਲ ਮਤਲਬ ਹਜ਼ਾਰਾਂ ਏਕੜਾਂ ਦੇ ਮਤਲਬ ਜਿਹੜੇ ਦਾਖਲ ਵਾਰੰਟ ਜਿਹੜੇ ਉਹ ਸਾਡੇ ਕੋਲ ਹੈ ਤਹਿਸੀਲਦਾਰ ਸਾਹਿਬ ਨੂੰ ਨਾਲ ਲੈ ਕੇ SDM ਸਾਹਿਬ ਨੂੰ ਨਾਲ ਲੈ ਕੇ ਪੁਲਿਸ ਨੂੰ ਨਾਲ ਲੈ ਕੇ ਹਰ ਤਰ੍ਹਾਂ ਦੀ ਕਾਨੂੰਨੀ ਪ੍ਰਕਿਰਿਆ ਕਿਸੇ ਦਾ ਧੱਕਾ ਨਹੀਂ ਕਰਾਂਗੇ ਜੀ ਜੋ ਕਾਨੂੰਨ ਕਹਿੰਦਾ
ਉਹੀ ਕਰਾਂਗੇ। ਸਰ ਜੇ ਕਿਸੇ ਨੇ ਕੀਤਾ ਹੁੰਦਾ ਤਾਂ ਸਾਨੂੰ ਲੋੜ ਹੀ ਨਹੀਂ ਪੈਣੀ। ਨਹੀਂ ਦੇਖੋ ਪ੍ਰੈਸ਼ਰ ਕੀ ਹੈ, ਜਿਹੜੀ ਸਟੇਟ ਆ ਕੌਣ ਚਲਾ ਰਿਹਾ, ਜਿਹਦਾ ਰਾਜ ਹੈ, ਜਿਸ ਪਾਰਟੀ ਦਾ ਰਾਜ ਹੈ, ਪੋਲੀਟੀਕਲ ਬੰਦੇ ਚਲਾ ਰਹੇ। ਮੇਰਾ ਮੰਨਣਾ ਕਿ ਜੇ ਰਾਜ ਕਰਨ ਵਾਲੇ ਲੋਕ ਜਿਹੜੇ ਸਰ, ਜੇ ਉਹਨਾਂ ਦੇ ਵਿੱਚ ਪੋਲੀਟੀਕਲ ਵਿਲ ਹੁੰਦੀ, ਉਹ ਇਮਾਨਦਾਰ ਹੁੰਦੇ, ਚਾਹੇ ਅਕਾਲੀ ਸੀ ਚਾਹੇ ਕਾਂਗਰਸੀ ਸੀਗੇ, ਅਤੇ ਬਿਊਰੋਕਰੇਸੀ ਦੀ ਕੋਈ ਹਿੰਮਤ ਨਹੀਂ ਸੀਗੀ ਕਿ ਉਹ ਲੋਕਾਂ ਨੂੰ ਜ਼ਮੀਨ ਦਬਾ ਦੇਵੇ। ਨਹੀਂ ਉਹ ਤਾਂ ਮੈਂ ਇਹੀ ਗੱਲ ਕਹਿ ਰਿਹਾ ਕਿ ਢਾਂਚਾ ਇੰਨਾ ਖਰਾਬ ਹੋਇਆ ਕਿ ਪੋਲੀਟੀਕਲ ਬੰਦਿਆਂ ਨੇ ਇਹਨਾਂ ਬੰਦਿਆਂ ਦੀ ਆਵਾਜ਼ ਨਹੀਂ ਜਾਣ ਦਿੱਤੀ। ਔਰ ਇਹਨਾਂ ਬੰਦਿਆਂ ਨੇ ਵੀ ਬਹੁਤ ਸਾਰਿਆਂ ਨੇ ਕੰਮ ਕੀਤਾ, ਬਹੁਤ ਸਾਰਿਆਂ ਨੇ ਆਪਣੀ ਡਿਊਟੀ ਤੋਂ ਕੁਤਾਹੀ ਵੀ ਕੀਤੀ। ਹੁਣ ਹੋਊਗਾ ਜੀ, ਨਹੀਂ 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 ਗਏ ਨਹੀਂ ਜੀ, ਇੱਥੇ ਮੈਂ ਕਿਤੇ ਨਹੀਂ ਗਿਆ, ਅੱਜ ਵਾਲੀਆਂ ਜ਼ਮੀਨਾਂ 'ਤੇ ਮੈਂ ਕਿਤੇ ਨਹੀਂ ਗਿਆ, ਤੁਹਾਨੂੰ ਮੈਂ ਫੋਟੋ ਦਿਖਾਈਆਂ। ਹਾਂਜੀ ਇੱਕ ਮੈਂ ਅੰਮ੍ਰਿਤਸਰ ਗਿਆ ਸੀ, ਹਾਂ ਮੋਹਾਲੀ ਇੱਕ ਅੰਮ੍ਰਿਤਸਰ ਗਿਆ ਸੀ, ਬਾਕੀ ਜਿੰਨਾ ਹੋ ਰਿਹਾ ਉਹ ਸਾਰਾ ਹੀ ਮਤਲਬ ਜਿਹੜਾ ਇਹ ਸਾਡੀ ਬਿਊਰੋਕਰੇਸੀ ਜਾ ਰਹੀ, ਅਫਸਰ ਜਾ ਰਹੇ। ਜਿਹੜਾ ਪਟਿਆਲੇ ਦੇ ਵਿੱਚ 43 ਏਕੜ ਉਹਨਾਂ ਨੇ ਵਾਪਸ ਕੀਤੇ, ਉਹ ਮੈਂ ਉਸ ਪਰਿਵਾਰ ਦਾ ਧੰਨਵਾਦ ਕਰਨ ਗਿਆ ਸੀ ਮਾਨਸਾ ਵੱਲੋਂ। ਮੇਰਾ ਖਿਆਲ ਹੈ ਆਪਾਂ ਬਿਲਕੁਲ ਕਰੈਕਟ ਫਿਗਰਾਂ 'ਚ ਨਹੀਂ ਪੈ ਸਕਦੇ ਇਸ ਟਾਈਮ 'ਤੇ, ਕਿਉਂਕਿ ਸਾਡੇ ਕੋਲ ਜਿਹੜੇ ਅੰਕੜੇ ਸੀਗੇ ਉਹ ਆ ਗਏ ਸੀ 2010 ਦੇ। ਹੁਣ ਅਸੀਂ ਦੁਬਾਰਾ ਆਪਣੀਆਂ ਟੀਮਾਂ ਲਾਈਆਂ ਜਿਹੜੀਆਂ 21 ਤੱਕ ਪੂਰੇ ਅੰਕੜੇ ਤਿਆਰ ਕਰਨਗੀਆਂ। ਉਹ ਵੱਧ ਵੀ ਸਕਦੇ ਆ, ਘੱਟ ਵੀ ਸਕਦੇ, ਪਰ ਸਾਡਾ ਅੰਦਾਜ਼ਾ ਹੈ ਕਿ 50,000 ਏਕੜ ਤੋਂ ਉੱਪਰ ਜ਼ਮੀਨ ਹੈ। ਦੇਖੋ ਉਹ ਤਾਂ ਕਰਦੀ ਹੈ, ਪਰ ਜਿਹੜੀਆਂ ਸਾਡੇ ਕੋਲ ਰਿਕਾਰਡ ਆ ਰਿਹਾ ਅਸੀਂ ਤਾਂ ਉਹੀ ਗੱਲ ਕਰਾਂਗੇ ਨਾ ਜੋ ਸਾਡੇ ਕੋਲ ਆਈ ਜਾ ਰਹੀ 10 ਤੱਕ ਦੀ। ਹਾਂ ਤਾਂ ਉਹ ਤੋਂ ਬਾਅਦ ਵੀ ਕਈ ਸਥਿਤੀਆਂ ਚੇਂਜ ਹੋਈਆਂ, ਕੁਝ ਜ਼ਮੀਨਾਂ ਛੁੱਟ ਗਈਆਂ ਹੋਣਗੀਆਂ, ਕੁਝ ਉਹ ਤੋਂ ਬਾਅਦ ਵੀ ਕਬਜ਼ਾ ਹੋਇਆ ਹੋਊਗਾ, ਸਮਝਦੇ ਕਿ ਨਹੀਂ ਗੱਲ। ਇਸ ਕਰਕੇ ਅਸੀਂ ਜਨਰਲ ਡਿਵੀਜ਼ਨ 'ਚ ਸਾਡੇ ਸੰਧੂ ਸਾਹਿਬ ਡਿਪਟੀ ਡਾਇਰੈਕਟਰ ਨੇ ਇਹਨਾਂ ਦੀ ਡਿਊਟੀ ਲਾਈ ਆ, ਸਾਰੀਆਂ ਡਿਵੀਜ਼ਨ ਵਾਈਜ਼ ਡਿਊਟੀਆਂ ਲਾਈਆਂ। ਮੇਰਾ ਖਿਆਲ ਉਹ ਵੀ ਤੁਹਾਨੂੰ ਅਸੀਂ ਨੈਕਸਟ ਵੀਕ ਜਿਹੜੇ ਪੂਰੇ ਨੈਕਸਟ ਵੀਕ ਹੋ ਜਾਣਗੇ, ਨੈਕਸਟ ਵੀਕ ਜਿਹੜੇ ਤੁਹਾਨੂੰ ਪੂਰੇ ਅੰਕੜੇ ਦੇ ਦਾਂਗੇ ਜੀ, ਕਿੰਨੀ ਜ਼ਮੀਨ ਹੈ, ਕਿੰਨੀ ਦੱਬੀ ਪਈ ਆ, ਕਿੰਨੀ ਠੇਕੇ 'ਤੇ ਜਾਂਦੀ ਆ, ਕਿੰਨੀ ਉਹ 'ਚ ਕਮਰਸ਼ੀਅਲ ਆ, ਸਾਰੀਆਂ ਚੀਜ਼ਾਂ ਤੁਹਾਨੂੰ ਅਗਲੇ ਹਫ਼ਤੇ ਦੱਸ ਦਿਓ। ਹਾਂਜੀ ਕਿਹਦੇ ਨਹੀਂ, ਜੇ ਕੋਈ ਵੀ ਜ਼ਮੀਨ ਮੈਂ ਤੁਹਾਨੂੰ ਦੱਸ ਰਿਹਾ, ਸਾਡੇ ਕੋਲ ਪੂਰੇ ਫਾਈਲਾਂ ਨੇ, ਹਰ ਜ਼ਮੀਨ ਦਾ ਦੇਖ ਰਹੇ ਹਾਂ ਕਿਹੜੀ ਹਾਈ ਕੋਰਟ 'ਚ ਕੇਸ ਚੱਲਦਾ, ਕਿਹੜਾ ਸੁਪਰੀਮ ਕੋਰਟ ਚੱਲਦਾ, ਕਿਹੜਾ ਕਿੱਥੇ ਚੱਲਦਾ। ਜੋ ਜੋ ਕੇਸ ਨਿਬੜਦੇ ਜਾਣਗੇ ਤਿਉਂ ਤਿਉਂ ਆਪਾਂ ਜ਼ਮੀਨਾਂ ਜਿਹੜੀਆਂ ਛਡਾਵਾਂਗੇ। ਤੁਸੀਂ ਲਾ ਲਓ ਕਿ ਸਾਡੀ ਮਤਲਬ ਜਿਹੜੀ 60 ਏਕੜ ਪਹਿਲਾਂ ਹੋਈ, 62 ਏਕੜ, ਹਾਂ ਜਿਹੜੀ ਅਸੀਂ ਮੋਹਾਲੀ 'ਚ ਛਡਾਈ 29 ਏਕੜ, 43 ਉਹ ਸੀਗੀ, ਅਤੇ ਅਸੀਂ ਉਸ ਦਿਨ 14 ਏਕੜ ਉੱਥੇ ਛਡਾ ਕੇ ਆਏ ਸੀਗੇ ਆਪਣੇ ਬੜਾ ਬਦੂਰ। ਇਸ ਕਰਕੇ ਤੁਸੀਂ ਲਾ ਲਓ 100 ਤੋਂ ਟੱਪ ਗਿਆ ਜੀ ਅੰਕੜਾ। ਹਾਂ ਅਜੇ ਆਪਾਂ ਨੂੰ ਇੱਕ ਛੁੱਟੀ ਆ ਗਈ, ਸਾਨੂੰ ਇੱਕ ਪ੍ਰੋਬਲਮ ਆ ਗਈ ਹੈ ਥੋੜ੍ਹੀ ਜਿਹੀ, ਸਾਡਾ ਥੋੜ੍ਹਾ ਸਲੋਅ ਹੋ ਗਿਆ ਕਿਉਂਕਿ ਪਟਵਾਰੀ ਅਤੇ ਗਰਦੌਰ ਜਿਹੜੇ ਹੜਤਾਲ 'ਤੇ ਚਲ ਗਏ, ਅਤੇ ਸਾਨੂੰ ਉਹ ਰਿਕਾਰਡ ਲੈਣ ਲਈ ਕਿਉਂਕਿ ਬੰਦੇ ਨਾਲ ਚਾਹੀਦੇ ਆ, ਉਹ ਥੋੜ੍ਹਾ ਮੈਨੂੰ ਲੱਗਦਾ ਕਿ 1-2 ਦਿਨ ਸਾਨੂੰ ਪ੍ਰੋਬਲਮ ਆਊਗੀ। ਜਦੋਂ ਹੜਤਾਲ ਤੋਂ ਆ ਗਏ ਫਿਰ ਮਤਲਬ ਸਾਡਾ ਕੰਮ ਹੋਰ ਤੇਜ਼ ਹੋ। ਨਹੀਂ ਨਹੀਂ ਕਦੀ ਜਾਂਦੇ, ਉਹ ਸਾਡੀ ਸਪੋਰਟ ਕਰ ਰਹੇ ਆ, ਪਰ ਉਹ ਥੋੜ੍ਹੀ ਸਪੋਰਟ ਕਰ ਰਹੇ, ਪਰ ਜਦੋਂ ਆ ਗਏ ਸਰ ਫਿਰ ਆਪਣੀ ਗੱਡੀ ਹੋਰ ਤੇਜ਼ ਹੋ। ਉਹ ਜਾਂਚ ਵੀ ਚੱਲ ਰਹੀ ਆ, ਘਬਰਾਓ ਦੇ ਤੁਸੀਂ, ਉਹ ਲੱਗ ਵੀ ਰਹੇ ਹੁਣ ਲਾਉਣ ਲੱਗੇ ਹੁਣ। ਉਹਦੀ ਅਪਡੇਟ ਮੈਂ ਤੁਹਾਨੂੰ ਮਤਲਬ ਬਿਲਕੁਲ ਜੇ ਆਉਣੀ ਆ ਹੁਣ, ਮੈਂ ਅੱਗੇ ਇੱਕ ਦਿਨ ਗਿਆ ਸੀ ਉੱਥੇ, ਮਤਲਬ ਦੇਖੋ ਮੈਂ ਤਾਂ ਤੁਹਾਨੂੰ ਉੱਧਰ ਉੱਥੇ ਵੀ ਮੈਂ ਕਿਹਾ ਸੀਗਾ ਕਿ ਜਿਹੜੀ ਵੀ ਉੱਥੇ ਗੜਬੜ ਹੋਈ ਹੋਊਗੀ, ਭਗਵੰਤ ਮਾਨ ਜੀ ਦੀ ਸਰਕਾਰ ਪੰਜਾਬ ਦੇ ਅੰਦਰ ਕਿਸੇ ਵੀ ਕਰਪਟ ਬੰਦੇ ਨੂੰ ਨਹੀਂ ਬਖਸ਼ੂਗੀ, ਭਾਵੇਂ ਜੋ ਮਰਜ਼ੀ ਹੋਵੇ।